ਅੱਜ ਆਪਾਂ ਹੈਮਰ ਬਾਰੇ ਗੱਲ ਕਰਾਂਗੇ। ਹੈਮਰ ਇਹ ਪੇਸ਼ੈਂਟ ਆ ਸਾਡੇ ਕੋਲ, ਇਹਦੇ ਸ਼ੋਲਡਰ ਬਲੇਡ 'ਚ ਪੇਨ ਸੀਗੀ। ਅਸੀਂ ਹੈਮਰ ਦੁਆਰਾ ਟ੍ਰੀਟਮੈਂਟ ਦੇ ਰਹੇ ਹਾਂ ਔਰ ਪੇਸ਼ੈਂਟ 90% ਠੀਕ ਹੋ ਚੁੱਕਿਆ ਹੈ। ਜੀ ਤਾਂ ਮੈਡੀਸਨ ਇਹਨੇ ਬਹੁਤ ਖਾਧੀ, ਇਹਦੇ ਸ਼ੋਲਡਰ ਦੀ ਜੋ ਪੇਨ ਸੀਗੀ ਉਹ ਨਹੀਂ ਜਾ ਰਹੀ ਸੀ ਬਲੇਡ 'ਚੋਂ, ਤੇ ਹੈਮਰ ਦੁਆਰਾ ਬਹੁਤ ਵਧੀਆ ਟ੍ਰੀਟਮੈਂਟ ਹੈ ਇਹਦਾ। ਇਹ ਸਾਡੇ ਹੈਮਰ ਅਸਰ ਹੈ, ਇਹ ਹੈਮਰ ਸਾਡੇ। ਇਸ ਚੀਜ਼ ਨਾਲ ਅਸੀਂ ਇਦਾਂ ਸਾਰਾ ਕਰਕੇ, ਔਰ ਇਹ ਚੀਜ਼ ਹੈ ਸਾਡੇ ਕੋਲ, ਇਹ ਪੂਰੀ ਬੋਡੀ ਦੇ ਸਪੈਨ ਤੇ ਇਦਾਂ ਸਾਰਾ ਟ੍ਰੀਟਮੈਂਟ ਕਰਦੇ ਆ। ਇਹ ਸਾਡਾ ਸਪੈਨ ਦੇ ਜੋ ਮਸਲ ਹੁੰਦੇ ਆ, ਇਹ ਉਹਨਾਂ ਤੇ ਵਰਕ ਕਰਦਾ ਹੈ।